ਤੁਸੀਂ ਵੀ ਥੋੜਾ ਟਾਈਮ ਰੱਖੋ ਜੀ। ਕਹਿੰਦੀ ਕੱਢ ਲਓ ਜੀ ਟਾਈਮ ਹੁਣ ਮਿਲੋ ਕਹਿੰਦੀ ਸਾਡੇ ਨਾਲ ਪਿਆਰ ਤੁਹਾਡਾ ਦਿਲੋਂ ਜੀ ਕਹਿ ਕੇ ਗੱਲ ਕਰਦੀ। ਦੱਸਿਆ ਮੈਂ ਮਿੱਤਰਾਂ ਦੇ ਨਾਮ ਪਿੱਛੇ ਜੀ ਨਹੀਂ ਉਹ ਲੱਗਦਾ। ਜਿੱਦਣ ਦੀ ਮਿਲੀ ਜੱਟ ਨੂੰ ਕੁੜੀ ਕਹਿੰਦੀ ਜੀ ਨਹੀਂ ਉਹ ਲੱਗਦਾ ਲੱਗਦਾ ਇਸ਼ਕ ਹੋ ਗਿਆ ਤੇਰਾ ਵੀ ਨਾ ਲੱਗੇ ਤੇ ਮੇਰਾ ਵੀ ਨਹੀਂ ਉਹ ਲੱਗਦਾ।